ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਗੱਲ ਪੰਜਾਬ ਦੀ ਟੀਵੀ। ਮੈਂ ਨਿਤਿਕਾ ਲੈ ਕੇ ਹਾਜ਼ਰ ਹਾਂ ਅੱਜ ਦੀਆਂ ਖਾਸ ਖਬਰਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੀ ਹੈਡਲਾਈਨਸ ਤੇ। ਸੁਖਪਾਲ ਖਹਿਰਾ ਚੋਣ ਪ੍ਰਚਾਰ ਲਈ ਪਹੁੰਚੇ ਫਰੀਦਕੋਟ ਹਲਕੇ ਵਿੱਚ। ਪੰਜਾਬ ਏਕਤਾ ਪਾਰਟੀ ਦੇ ਉਮੀਦਵਾਰ ਮਾਸਟਰ ਬਲਦੇਵ ਸਿੰਘ ਦੇ ਹੱਕ ਵਿੱਚ ਕੀਤਾ ਪ੍ਰਚਾਰ। ਮਹਿਲਾ ਦੀ ਮਾਰਕੁੱਟ ਕਰ ਮੂੰਹ ਤੇ ਕਾਲਖ ਮਲ ਕੇ ਵੀਡੀਓ ਕੀਤੀ ਵਾਇਰਲ। ਪੁਲਿਸ ਦੁਆਰਾ ਮਾਮਲਾ ਦਰਜ ਕਰ ਕੀਤੀ ਕਾਰਵਾਈ ਸ਼ੁਰੂ। ਸਰਕਾਰੀ ਸਕੂਲ ਦੇ 10ਵੀਂ ਦੀ ਵਿਦਿਆਰਥਣ 3 ਦਿਨ ਬਾਅਦ ਸਕੂਲ ਵਿੱਚੋਂ ਬੇਹੋਸ਼ੀ ਦੀ ਹਾਲਤ ਵਿੱਚ ਮਿਲੀ। ਲੱਭਦਾ ਰਿਹਾ 2 ਦਿਨ ਤੱਕ ਪਰਿਵਾਰ। ਗੁਰਦਾਸਪੁਰ ਦੇ ਤਿਬੜੀ ਰੋਡ ਤੇ ਚੱਲਦੀ ਕਾਰ ਨੂੰ ਲੱਗੀ ਅੱਗ। ਸਥਾਨਕ ਲੋਕਾਂ ਦੀ ਮਦਦ ਨਾਲ ਪਾਣੀ ਦੇ ਪਾਈਪ ਲਗਾ ਕੇ ਪਾਇਆ ਗਿਆ ਅੱਗ ਤੇ ਕਾਬੂ। ਹੁਸ਼ਿਆਰਪੁਰ ਸਥਿਤ ਬਾਲ ਸੁਧਾਰ ਘਰ ਵਿੱਚ ਹੋਈ ਇੱਕ ਮਾਮੂਲੀ ਝੜਪ ਦੇ ਚੱਲਦੇ 4 ਬਾਲ ਕੈਦੀ ਹੋਏ ਕਾਇਲ। ਪੁਲਿਸ ਨੇ ਮਾਮਲਾ ਦਰਜ ਕਰ ਕੀਤੀ ਕਾਰਵਾਈ। ਪਠਾਨਕੋਟ ਦੇ ਪਿੰਡ ਕਰੌਲੇ ਵਿੱਚ ਬਣਿਆ ਦਹਿਸ਼ਤ ਦਾ ਮਾਹੌਲ। ਇੱਕ ਐਕਸ ਸਰਵਿਸਮੈਨ ਦੀ ਪਸ਼ੂਆਂ ਦੇ ਤਬੇਲੇ ਵਿੱਚੋਂ ਮਿਲੀ ਲਾਸ਼। ਡੇਰਾ ਬਾਬਾ ਨਾਨਕ ਤੋਂ ਕਰਤਾਰਪੁਰ ਕੋਰੀਡੋਰ ਤੱਕ ਬਣਨ ਵਾਲੇ ਰਸਤੇ ਦਾ ਕੰਮ ਭੂਮੀ ਪੂਜਾ ਤੋਂ ਬਾਅਦ ਕੀਤਾ ਗਿਆ ਸ਼ੁਰੂ। ਇੰਡੀਅਨ ਪ੍ਰਾਈਵੇਟ ਕੰਪਨੀ ਦੇ ਵਾਈਸ ਪ੍ਰੈਜ਼ੀਡੈਂਟ ਜਤਿੰਦਰ ਸਿੰਘ ਨੇ ਕੋਰੀਡੋਰ ਜ਼ਮੀਨ ਲਈ ਕੀਤਾ ਕਿਸਾਨਾਂ ਦਾ ਧੰਨਵਾਦ। ਹੁਣ ਖਬਰਾਂ ਵਿਸਤਾਰ ਨਾਲ। ਅੱਜ ਪੰਜਾਬ ਏਕਤਾ ਪਾਰਟੀ ਦੇ ਪ੍ਰਧਾਨ ਸੁਖਪਾਲ ਖਹਿਰਾ ਫਰੀਦਕੋਟ ਲੋਕ ਸਭਾ ਹਲਕੇ ਲਈ ਸਾਂਝੇ ਫਰੰਟ PDA ਦੇ ਉਮੀਦਵਾਰ ਮਾਸਟਰ ਬਲਦੇਵ ਸਿੰਘ ਦੇ ਹੱਕ ਵਿੱਚ ਚੋਣ ਪ੍ਰਚਾਰ ਦੇ ਲਈ ਪਹੁੰਚੇ, ਜਿੱਥੇ ਉਹਨਾਂ ਨੇ ਜੈਤੋਂ ਹਲਕੇ ਦੇ ਪਿੰਡ ਰਾਮੇਆਣਾ ਪਹੁੰਚੇ। ਹਾਲਾਂਕਿ PDA ਸੰਤ ਪਾਰਟੀਆਂ ਦੇ ਗਠਬੰਧਨ ਹੋਣ ਦੇ ਬਾਵਜੂਦ ਪਿੰਡ ਰਾਮੇਆਣਾ ਵਿੱਚ ਰੱਖੇ ਇਸ ਸਮਾਗਮ ਵਿੱਚ ਜ਼ਿਆਦਾ ਭੀੜ ਨਹੀਂ ਜੁਟਾ ਪਾਏ, ਜਿਸ ਦੇ ਲਈ ਲੋਕਾਂ ਨੇ ਜ਼ਿਆਦਾ ਉਤਸ਼ਾਹ ਵੀ ਨਹੀਂ ਦਿਖਾਇਆ। ਦੇਖੋ ਗੱਲ ਇਹ ਆ ਕਿ ਕਾਂਗਰਸ ਦੇ ਮੈਨੀਫੈਸਟੋ 'ਤੇ ਕਿਸੇ ਨੂੰ ਭਰੋਸਾ ਨਹੀਂ ਗਾ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਦਾ ਚੀਫ ਮਿਨਿਸਟਰ ਹੈ ਔਰ ਉਹਨਾਂ ਨੇ 2 ਸਾਲ ਪਹਿਲਾਂ ਗੁਟਕਾ ਸਾਹਿਬ ਫੜ ਕੇ ਜਿਹੜੀਆਂ ਸੌਹਾਂ ਖਾਧੀਆਂ ਸੀ ਉਹ ਸਾਰੀਆਂ ਝੂਠੀਆਂ ਸਾਬਤ ਹੋਈਆਂ। ਨਾ ਕਰਜ਼ਾ ਮਾਫ਼ ਹੋਇਆ, ਨਾ ਨਸ਼ਾ ਖਤਮ ਹੋਇਆ, ਨਾ ਹਰ ਘਰ ਨੌਕਰੀ ਮਿਲੀ, ਨਾ ਸਮਾਰਟਫੋਨ ਮਿਲੇ, ਨਾ 2500 ਰੁਪਈਆ ਬੇਰੁਜ਼ਗਾਰੀ ਭੱਤਾ ਮਿਲਿਆ, ਨਾ 51,000 ਸ਼ਗਨ ਮਿਲਿਆ। ਸੋ ਪੰਜਾਬ ਦੇ ਲੋਕ ਸਮਝਦਾਰ ਨੇ, ਉਹਨਾਂ ਨੂੰ ਪਤਾ ਵਾ ਕਿ ਕਾਂਗਰਸ ਜਾਂ ਅਕਾਲੀ ਦਲ ਇਹ ਮੈਨੀਫੈਸਟੋ ਮਹਿਜ਼ ਲੋਕਾਂ ਨੂੰ ਮੂਰਖ ਬਣਾਉਣ ਵਾਸਤੇ ਬਣਾਏ ਜਾਂਦੇ ਨੇ ਔਰ ਕਾਂਗਰਸ ਦਾ ਤਾਂ ਟਰੈਕ ਰਿਕਾਰਡ ਹੈ। ਰਾਹੁਲ ਗਾਂਧੀ ਜੀ ਦੀ ਦਾਦੀ ਜੀ ਨੇ ਇੱਕ ਇਲੈਕਸ਼ਨ ਗਰੀਬੀ ਹਟਾਓ ਦੇ ਨਾਰੇ ਨਾਲ ਹੀ ਜਿੱਤ ਲਈ ਸੀਗੀ ਅਤੇ ਗਰੀਬੀ ਤਾਂ ਅੱਗੇ ਨਾਲੋਂ ਕਈ ਗੁਣਾ ਭਾਰਤ ਦੇ ਵਿੱਚ ਵੱਧ ਗਈ ਆ। ਇਸ ਲਈ ਕਾਂਗਰਸ ਦੇ ਮੈਨੀਫੈਸਟੋ 'ਤੇ ਕਿਸੇ ਵੀ ਨਾਗਰਿਕ ਨੂੰ ਕਿਸੇ ਤਰ੍ਹਾਂ ਦਾ ਕੋਈ ਭਰੋਸਾ ਨਹੀਂ ਗਾ। ਬਟਾਲਾ ਦੇ ਅਧੀਨ ਪੈਂਦੇ ਕਸਬਾ ਘੁੰਮਣ ਦੇ ਨਜ਼ਦੀਕ ਪਿੰਡ ਮੰਡਿਆਲ ਦੀ ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਿਸ ਵਿੱਚ ਇੱਕ ਦਲਿਤ ਔਰਤ ਨੂੰ ਪਿੰਡ ਦੇ ਕੁਝ ਲੋਕਾਂ ਵੱਲੋਂ ਚਰਿੱਤਰਹੀਣ ਦੱਸ ਕੇ ਉਸਦੀ ਮਾਰਕੁੱਟ ਕੀਤੀ ਗਈ ਅਤੇ ਉਸਦੇ ਮੂੰਹ 'ਤੇ ਕਾਲਖ ਵੀ ਮਲੀ ਗਈ ਅਤੇ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ। ਉਸ ਪੀੜਿਤ ਇਸਤਰੀ ਦਾ ਕਹਿਣਾ ਹੈ ਕਿ ਉਹ ਆਪਣੇ ਘਰ ਵਾਲੇ ਨਾਲ ਆਪਣੇ ਘਰ ਸੀ ਅਤੇ ਅਚਾਨਕ ਬਾਹਰੋਂ ਕੁੰਡਾ ਖੜਕਿਆ। ਜਦੋਂ ਉਹ ਖੋਲ੍ਹਣ ਗਈ ਤਾਂ ਵੇਖਿਆ ਕਿ ਕਈ ਸਾਰੇ ਪਿੰਡ ਵਾਲੇ ਲੋਕ ਜਿਹੜੇ ਸਨ ਉਹ ਬਾਹਰ ਖੜ੍ਹੇ ਸੀ, ਜਿਨ੍ਹਾਂ ਵੱਲੋਂ ਉਸਨੂੰ ਜ਼ਬਰਦਸਤੀ ਚੁੱਕ ਕੇ ਕਿਸੇ ਦੇ ਘਰ ਲਿਜਾਂਦਾ ਗਿਆ ਅਤੇ ਕੁੱਟਮਾਰ ਕੀਤੀ ਗਈ ਅਤੇ ਕਾਲਖ ਪਹੁੰਚ ਕੇ ਵੀਡੀਓ ਬਣਾ ਕੇ ਉਸਨੂੰ ਛੱਡ ਦਿੱਤਾ, ਜੋ ਬਹੁਤ ਹੀ ਬੱਤਰ ਹਾਲਤ ਦੇ ਵਿੱਚ ਆਪਣੇ ਘਰ ਵਾਪਸ ਆਈ ਅਤੇ ਪੁਲਿਸ ਕੋਲੋਂ ਮਦਦ ਦੀ ਗੁਹਾਰ ਲਗਾਈ, ਪਰ ਕਿਸੇ ਵੱਲੋਂ ਵੀ ਉਸਦੀ ਕੋਈ ਵੀ ਸੁਣਵਾਈ ਨਹੀਂ ਕੀਤੀ ਗਈ। ਫਿਰ ਮਹਿਲਾ ਸਤਰੀ ਸਭਾ ਪੰਜਾਬ ਕੋਲ ਗਈ, ਜਿੱਥੇ ਉਸਨੇ ਮਦਦ ਮੰਗੀ ਅਤੇ ਪਿੰਡ ਵਾਲਿਆਂ ਨੇ ਉਸਨੂੰ ਮੂੰਹ ਖਾਣ ਜੋਗਾ ਨਹੀਂ ਛੱਡਿਆ, ਇਹ ਕਹਿ ਕੇ ਉਸਨੇ ਆਪਣੇ ਬਿਆਨ ਦਿੱਤੇ ਅਤੇ ਉਸ ਵੱਲੋਂ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦਾ ਵੀ ਵਾਅਦਾ ਕੀਤਾ ਗਿਆ ਤਾਂ ਜੋ ਉਸ ਨਾਲ ਜੋ ਕੁਝ ਵੀ ਹੋਇਆ ਉਹ ਕਿਸੇ ਹੋਰ ਵੀ ਮਹਿਲਾ ਨਾਲ ਨਾ ਹੋ ਸਕੇ। ਘਟਨਾ 'ਤੇ ਸਾਨੂੰ ਤਾਂ ਜਿਹੜੀ ਪਹਿਲਾਂ ਦਰਖਾਸਤ ਆਈ ਸੀ ਇਸੇ ਦਲਜੀਤ ਸਿੰਘ ਨੂੰ ਮਾਰ ਕੀਤੀ ਸੀ ਵੀ ਜਾਨੀਆਂ ਜਾਨੀਆਂ ਲੜੀਆਂ ਉਸ ਵਿੱਚ ਕੁੱਟਮਾਰ ਹੋਈ ਆ ਅਤੇ ਘਰ ਵੀ ਅਸੀਂ ਇਹਨਾਂ ਨੂੰ ਸੱਦੇ ਰਹੇ, ਉਸ ਵਿੱਚ ਬਹੁਤ ਵਾਰ ਵਿਅਕਤੀ ਰਾਜੀਨਾਮਾ ਕਰਵਾਉਂਦੇ ਰਹੇ। 2-3 ਦਿਨ ਤੋਂ ਇਹਨਾਂ ਪਰਸੋਂ ਮੈਨੂੰ ਦੱਸਿਆ ਵੀ ਇਹਨਾਂ ਦਲਜੀਤ ਸਿੰਘ ਨੇ ਵੀ ਇਹ ਕਹਿੰਦੇ ਵੀ ਸਾਹਿਬ ਦੇ ਦਰਖਾਸਤ ਪੇਸ਼ ਹੋ ਕੇ ਦਿੱਤੀ ਆ ਵੀ ਮੇਰਾ ਜਾਨੀ ਜਿਹੜੀ ਆ ਬੱਬੂ ਆ ਮਹਿੰਦਰ ਸਿੰਘ ਦੀ ਜਿਹੜੀ ਆਪਣੀ ਕਰਦੀ ਆ ਉਹਨੇ ਦਰਖਾਸਤ ਦਿੱਤੀ ਆ ਵੀ ਮੇਰਾ ਮੂੰਹ ਕਾਲਾ ਕੀਤਾ ਅਤੇ ਅਸੀਂ ਆ 1 ਦਿਨ ਤੋਂ ਤਸਦੀਕ ਕਰਕੇ ਅਤੇ ਅਸੀਂ ਕਿਹਾ ਵੀ ਜੇ ਵੀਡੀਓ ਕਿਤੇ ਵੀ ਕੋਈ ਵੀਡੀਓ ਵੀ ਪਈ ਆ, ਪਲਸ ਅਸੀਂ ਨਹੀਂ ਉਦੋਂ ਅਜੇ ਵੀਡੀਓ ਵੇਖੀ, ਸਾਨੂੰ ਵੀ ਇਹਦੇ ਬਾਰੇ ਅੱਜ ਹੀ ਪਤਾ ਲੱਗਾ ਅਤੇ ਅਸੀਂ ਹੁਣ ਇਹਦੇ FIR ਦਰਜ ਕਰ ਰਹੇ ਹਾਂ, 6 ਨੰਬਰ 33 ਦਰਜ ਕਰ ਰਹੇ 356 355 'ਚ
दर्ज करके तफ्तीश करके जिहड़ी अगली कार्रवाई विच लैंदे। 17 मार्च दी घटना दसी जा रही है, अज किन्नी तारीख हो गई इन्ने दिनां दी? इहदे 17 मार्च दी जिहड़ी पहलां दरखास्त आ उहदे विच जे साडे कोल दरखास्त मौजूद आ उहदे विच कोई इहो जी गल नहीं लिखी, कुटमार लिखी उमोदवार बंदे राजीनामा करवाउंदे रहे, उहदे विच कोई इस जुर्म मूंह काला करन बारे कोई नहीं दस्सिया, उह दरखास्त साडे कोल मौजूद आ उहदे बारे। हाँ जी, ये जो भैन साढ़े कोल आए आ उदो बिल्कुल बेचारे घबराए परेशान दुखी साढ़े कोल के भैन जी मेरे नाल पहली तो यह घटना वापरी, मैनू इन्ना जलील किया उन्हां लोकां ने। उस तो बाद जे मैं पुलिस को जाके अपनी गुहार लगाई आ ते पुलिस ने भी मेरी गल नहीं सुनी, बिल्कुल एक दिन लोड़ ही नहीं समझी कि जाके उन्हां लोकां नूं पुछया जावे, किया जावे, उन्हां नूं फड़ के थाने लिया जावे। बिल्कुल इहो जी कोई घटना नहीं वापरी। ये भैन जिहड़ी ठोकर खांदी रही आ हार के साढ़े कोल आई आ, ਜਦੋਂ ਸਾਡੇ ਕੋਲ ਆਈ ਅਸੀਂ ਥਾਣਾ ਘਮਾਣ ਵੀ ਸੰਪਰਕ ਕੀਤਾ, ਉਦੋਂ ਵੀ ਸਿਰਫ ਸਾਨੂੰ ਇਹ ਕਿਹਾ ਗਿਆ ਕੋਈ ਨਹੀਂ ਭੈਣ ਜੀ ਅਸੀਂ ਜਾਵਾਂਗੇ। ਉਸ ਤੋਂ ਬਾਅਦ ਜਦੋਂ ਦੇਖਿਆ 3-4 ਦਿਨ ਹੋਏ ਕੋਈ ਘਟਨਾ ਕਾਰਵਾਈ ਨਹੀਂ ਹੋਈ, ਉਸ ਤੋਂ ਬਾਅਦ ਅਸੀਂ ਜਿਹੜਾ ਵਾ ਉਹ SSP ਦਫ਼ਤਰ ਗਏ ਹਾਂ। ਉੱਥੇ SP ਹੈੱਡਕੁਆਟਰ ਨੂੰ ਅਸੀਂ ਦਰਖਾਸਤ ਦੇ ਕੇ ਆਏ ਹਾਂ, ਘਮਾਣ ਥਾਣੇ ਉਹਨਾਂ ਨੇ ਮਾਰਕ ਕੀਤੀ, ਉਸ ਤੋਂ ਬਾਅਦ ਵੀ ਜਿਹੜਾ ਵਾ ਘਮਾਣ ਥਾਣੇ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਕੀਤੀ। ਇਹ ਭਾਅ ਜੀ ਇਹ ਗੱਲ ਹੋਈ ਵੀ ਅਸੀਂ 8:15 ਵਜੇ ਆਪਣੇ ਘਰ ਸੀ ਦੋਵੇਂ ਜੀ, ਇਹ ਮੇਰੇ ਨਾਲ ਝੂਠਾ ਜਲਾਮ ਲਾਉਂਦੇ ਸੀ ਅਤੇ ਇਹਨਾਂ ਆਣ ਕੇ ਸਾਡਾ ਗੇਟ ਖੜਕਾਇਆ, ਮੇਰੇ ਪਤੀ ਨੇ ਗੇਟ ਖੋਲ੍ਹ ਦਿੱਤਾ, ਗੇਟ ਖੋਲ੍ਹਦਿਆਂ ਸਾਰੀ ਦੇ ਨਾਸਾਂ 'ਤੇ ਮੁੱਕੀ ਮਾਰੀ ਆ, ਮੁੱਕੀ ਮਾਰ ਸਾਰੀ ਉਹਦੀ ਹੌਸ ਬਹੁਸ ਰਹਿੰਦੀ ਭੁੱਲ ਗਈ, ਉਹਨੂੰ ਵੀ ਕੁੱਟ ਮਾਰ ਗਏ, ਮੁੜ ਕੇ ਮੈਨੂੰ ਧੂ ਕੇ ਆਪਣੇ ਘਰ ਲੱਗੇ, ਮੇਰੀ ਚੰਗੀ ਉਹਨਾਂ ਕਟਾਈ ਕੀਤੀ ਉੱਥੇ। ਬਾਅਦ 'ਚ ਮੇਰਾ ਨਾ ਕਿਤੇ ਮੂੰਹ ਕਾਲਾ ਵੀ ਉੱਥੇ ਆਪਣੇ ਘਰ ਨਾ ਕੀਤਾ ਵਾ, ਮੂੰਹ ਕਾਲਾ ਕਰਕੇ ਮੁੜ ਕੇ ਨਾਪੇ ਮੇਰੀ ਨੈੱਟ 'ਤੇ ਫੋਟੋ ਪਾ ਦਿੱਤੀ ਆ। ਇਹਨਾਂ ਇਹੋ ਕਿ ਝੂਠਾ ਜਲਾਮ ਹੀ ਲਾਇਆ ਵਾ ਇਹਨਾਂ ਸਾਰੇ ਜਾਣੇ, ਫਿਰ ਸਾਰਾ ਪਰਿਵਾਰ ਹੀ ਆਏ, ਦੇਸ਼ਾਂ ਵਾ, ਛਿੰਦਾ, ਲਾਲੋ, ਪਿੰਡ ਦੇ ਸਾਰੇ ਭਾਅ ਜੀ ਪਿੰਡ ਦੇ ਆ। ਇਲਜ਼ਾਮ ਕੀ ਲਗਾਉਂਦੇ ਸੀ ਤੁਹਾਡੇ? ਇਲਜ਼ਾਮ ਲਾਉਂਦੇ ਵੀ ਇਹ ਸਹੀ ਨਹੀਂ ਆ, ਜੇ ਮੈਂ ਨਾ ਸਹੀ ਹੋਵਾਂ ਮੇਰਾ ਪਿੰਡ ਵੀ ਗਵਾਹੀ ਦੇ ਸਕਦਾ, ਮੇਰੇ ਵੱਲ ਸਾਰਾ ਪਿੰਡ ਹੀ ਮੇਰੇ ਵੱਲ ਆਉਂਦਾ ਵੀ ਮਾੜੀ ਕੀਤੀ ਤੇਰੇ ਨਾਲ। ਉਸ ਤੋਂ ਬਾਅਦ ਤੁਸੀਂ ਪੁਲਿਸ ਕੋਲ ਗਏ? ਗਏ ਭਾਅ ਜੀ, ਜ਼ਰੂਰ ਗਏ ਹਾਂ, ਮੈਂ 3-4 ਦਿਨ ਪੁਲਿਸ ਦੇ ਗਾੜੀ ਹੱਥ ਵੀ ਜੋੜਦੀ ਰਹੀ ਹਾਂ, ਸਭ ਕੁਛ ਕਰਦੀ ਰਹੀ ਹਾਂ, ਅਤੇ ਪਰ ਮੇਰੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਸੁਣੀ, ਨਾ ਮੈਨੂੰ ਪੁਲਿਸ ਦਾ ਪਤਾ ਹੀ ਆ ਵੀ ਪੁਲਿਸ ਉਹਨਾਂ ਦੇ ਘਰ ਆਉਂਦੀ ਆ ਕਿ ਚਾਹੇ ਨਹੀਂ। ਜਿੱਦਾਂ ਤੱਕ ਭਾਅ ਜੀ ਮੇਰੇ ਕੋਲ ਨਹੀਂ ਹੋ ਕੇ ਜਾਂਦੇ, ਕੋਈ ਬੰਦਾ ਖੜਨ, ਕੋਈ ਖੜਨ ਕੇ ਕਾਰਵਾਈ ਕਰਨ ਤਾਂ ਮੈਨੂੰ ਪਤਾ ਹੋਵੇ, ਮੈਂ ਤਾਂ ਮੁੜ ਕੇ ਇੰਨਾ ਗਾੜੀ ਭਾਅ ਜੀ ਉਹਨਾਂ ਗਾੜੀ ਕੇ ਹੱਥ ਪਹਿਲਾਂ ਜੋੜਿਆ ਇੰਨਾ ਗਾੜੀ ਆ ਕੇ ਵੀ ਭਾਅ ਜੀ ਮੇਰੀ ਸੁਣੋ, ਮੇਰੀ ਬਹੁਤ ਬੁਰੀ ਹਾਲਤ ਹੋਈ ਆ। ਕੀ ਚਾਹੁੰਦੇ ਹੋ? ਮੈਂ ਆਪਣਾ ਇਨਸਾਫ਼ ਕਰਨਾ ਚਾਹੁੰਦੀ, ਇਹਨਾਂ ਨਾਲ ਆਪਣਾ ਲੜਨਾ ਚਾਹੁੰਦੀ ਹਾਂ ਵੀ ਮੇਰਾ ਇਨਸਾਫ਼ ਹੋਣਾ ਚਾਹੀਦਾ। ਅੰਮ੍ਰਿਤਸਰ ਦਾ ਇੱਕ ਦਿਲ ਦਹਿਲਾ ਦੇਣ ਵਾਲਾ ਕਿੱਸਾ ਸਾਹਮਣੇ ਆਇਆ ਕਿ ਸਰਕਾਰੀ ਸਕੂਲ ਦੀ 10ਵੀਂ ਦੀ ਵਿਦਿਆਰਥਣ 3 ਦਿਨ ਤੱਕ ਸਕੂਲ ਵਿੱਚ ਲਾਪਤਾ ਰਹੀ ਅਤੇ ਉਸਦੇ ਪਰਿਵਾਰ ਵਾਲੇ 2 ਦਿਨ ਪੂਰੇ ਉਸਦੀ ਭਾਲ ਕਰਦੇ ਰਹੇ ਪਰ ਉਸ ਲੜਕੀ ਦਾ ਕੋਈ ਵੀ ਅਤਾ ਪਤਾ ਨਹੀਂ ਚੱਲਿਆ, ਜੋ ਸਕੂਲ ਵਿੱਚ ਹੀ 3 ਦਿਨ ਤੱਕ ਬੇਹੋਸ਼ ਰਹੀ। ਪੁਲਿਸ ਦੁਆਰਾ ਲੜਕੀ ਦੇ ਬਿਆਨ ਲਏ ਗਏ ਤਾਂ ਉਸ ਵੱਲੋਂ ਦੱਸਿਆ ਗਿਆ ਕਿ ਅਚਾਨਕ ਉਸਦੇ ਸਿਰ ਵਿੱਚ ਦਰਦ ਹੋਣ ਕਾਰਨ ਉਹ ਛੱਤ 'ਤੇ ਚਲੀ ਗਈ, ਪਰ ਉੱਪਰ ਵੀ ਧੁੱਪ ਬਹੁਤ ਸੀ ਜਿਸ ਕਰਕੇ ਉਸਨੂੰ ਚੱਕਰ ਆ ਗਏ ਅਤੇ ਉਹ ਬੇਹੋਸ਼ ਹੋ ਗਈ। ਤਦ ਉਸ ਕੋਲੋਂ ਉੱਠਣ ਦੀ ਵੀ ਕੋਸ਼ਿਸ਼ ਨਹੀਂ ਸੀ ਹੋਈ ਪਰ ਉਸਦੀ ਹਾਲਤ ਕੁਝ ਅਜਿਹੇ ਸਨ ਕਿ ਉਸ ਕੋਲੋਂ ਉੱਠਿਆ ਵੀ ਨਹੀਂ ਸੀ ਜਾ ਰਿਹਾ, ਜਿਸ ਕਾਰਨ ਉਹ 3 ਦਿਨ ਸਕੂਲ ਵਿੱਚ ਹੀ ਲਾਪਤਾ ਰਹੀ ਅਤੇ ਅਚਾਨਕ ਸਕੂਲ ਦੇ ਚਪੜਾਸੀ ਦਾ ਪ੍ਰਿੰਸੀਪਲ ਨੂੰ ਫੋਨ ਆਇਆ ਕਿ ਬੱਚੀ ਸਕੂਲ ਦੇ ਗਰਾਊਂਡ ਵਿੱਚ ਬੇਹੋਸ਼ ਹੈ ਤਾਂ ਪ੍ਰਿੰਸੀਪਲ ਵੱਲੋਂ ਫਟਾਫਟ ਉਸਦੇ ਘਰਦਿਆਂ ਨੂੰ ਸੂਚਿਤ ਕੀਤਾ ਗਿਆ ਅਤੇ ਉਸਨੂੰ ਨੇੜਲੇ ਹਸਪਤਾਲ ਵਿੱਚ ਇਲਾਜ ਲਈ ਪਹੁੰਚਾਇਆ ਗਿਆ। ਘਾਇਲ ਪੂਨਮ ਦੇ ਸਰੀਰ 'ਤੇ ਕਾਫ਼ੀ ਜ਼ਿਆਦਾ ਸੱਟਾਂ ਦੇ ਨਿਸ਼ਾਨ ਨੇ ਅਤੇ ਪੁਲਿਸ ਦੁਆਰਾ ਜਲਦ ਹੀ ਇਸ ਮਾਮਲੇ ਨੂੰ ਸੁਲਝਾਏ ਜਾਣ ਦਾ ਦਾਅਵਾ ਕੀਤਾ ਗਿਆ। ਲੜਕੀ ਮੁਸਕਾਨ ਗੁੰਮ ਹੋਏਗੀ ਜੀ 1/4/2019 ਨੂੰ ਅਤੇ ਕੱਲ੍ਹ ਸਾਨੂੰ ਮਿਲੀ ਹੈ ਸਕੂਲ ਦੇ ਵਿੱਚੋਂ ਜੀ, ਅਤੇ ਕੱਲ੍ਹ ਦਾ ਹੀ ਹਸਪਤਾਲ ਦੇ ਵਿੱਚ ਦਾਖਲੇ ਹਾਂ ਅਤੇ ਮੈਡੀਕਲ ਕਰਵਾ ਰਹੇ ਹਾਂ, ਜੋ ਵੀ ਮੈਡੀਕਲ ਰਿਪੋਰਟ ਆਏਗੀ ਆਪਾਂ ਕਾਰਵਾਈ ਕਰ ਰਹੇ ਹਾਂ। ਕੀ ਦੱਸਿਆ ਵੈਸੇ ਇਹਨਾਂ ਦੇ ਪਰਿਵਾਰ ਵਾਲੇ ਨੇ? ਪਰਿਵਾਰ ਵਾਲੇ ਲੜਕੀ ਨੇ ਕੱਲ੍ਹ ਦੱਸਿਆ ਸੀਗਾ ਕਿ ਇਸ ਤਰ੍ਹਾਂ ਮੈਂ ਡਿਪਰੈਸ਼ਨ 'ਚ ਸੀਗੀ ਅਤੇ ਮੈਂ ਆਪਣੇ ਪਿਤਾ ਦੀ ਦਵਾਈ ਖਾਧੀ ਹੈ। ਫਸਟ ਟ੍ਰਿਪ ਸਕੂਲ ਗਈ ਸੀ ਅਤੇ ਅਚਾਨਕ ਹੀ ਮੇਰੇ ਸਕੂਲ ਦੁਪਹਿਰੇ ਸਿਰ ਪੀੜ ਹੋਣ ਲੱਗ ਪਿਆ ਸੀ, ਫਿਰ ਮੈਂ ਸਿਰ ਦਰਦ ਦੀ ਗੋਲੀ ਖਾਧੀ, ਉਸ ਤੋਂ ਬਾਅਦ ਮੈਂ ਟੈਰਿਸ 'ਤੇ ਚਲੀ ਗਈ ਸੀ ਕਿਉਂਕਿ ਮੈਨੂੰ ਕਲਾਸ ਵਿੱਚ ਬਹੁਤ ਜ਼ਿਆਦਾ ਗਰਮੀ ਲੱਗ ਰਹੀ ਸੀ। ਫਿਰ ਟੈਰਿਸ 'ਤੇ ਗਈ ਅਤੇ ਮੈਂ ਉੱਥੇ ਧੁੱਪ ਜ਼ਿਆਦਾ ਸੀ, ਫਿਰ ਧੁੱਪ ਵਿੱਚ ਮੈਂ ਅਚਾਨਕ ਹੀ ਮੇਰੇ ਚੱਕਰ ਆ ਗਏ ਅਤੇ ਮੈਂ ਡਿੱਗ ਪਈ ਅਤੇ ਮੈਨੂੰ ਕੁਛ ਹੋਸ਼ ਨਹੀਂ ਰਿਹਾ ਕਿ ਮੈਂ ਕਿੱਥੇ ਹਾਂ ਕਿੱਥੇ ਨਹੀਂ, ਮੈਨੂੰ ਨਹੀਂ ਕੁਛ ਹੋਸ਼ ਹੈਗਾ, ਉਸ ਤੋਂ ਬਾਅਦ ਮੈਨੂੰ ਕੁਛ ਹੋਸ਼ ਹੀ ਨਹੀਂ ਰਿਹਾ। ਕਿਹੜੀ ਕਲਾਸ 'ਚ ਪੜ੍ਹਦੇ ਹੋ? ਜੀ ਹੁਣ ਮੈਂ 10th ਕਲਾਸ 'ਚ ਆਈ ਹਾਂ। ਮੈਨੂੰ ਕੁਛ ਹੋਸ਼ ਨਹੀਂ ਰਿਹਾ, ਮੈਂ ਜਦੋਂ ਵੀ ਅੱਖਾਂ ਖੋਲ੍ਹਾਂ ਮੇਰੀ ਅੱਖਾਂ ਸਾਹਮਣੇ ਉਦੋਂ ਹੀ ਧੁੱਪ ਆ ਜਾਂਦੀ ਹੈ। ਇਹ ਮੈਂ ਚੱਕਰ ਆਇਆ ਅਤੇ ਮੈਂ ਬਹੁਤ ਜ਼ੋਰ ਸੀ ਡਿੱਗੀ, ਜਿਹਦੀ ਵਜ੍ਹਾ ਨਾਲ ਮੇਰੀ ਲੱਤਾਂ ਵੀ ਨਹੀਂ ਸੀ ਇਹ ਕੰਮ ਕਰਨ ਦੀਆਂ। ਜਿੰਨੀ ਮਰਜ਼ੀ ਵਾਰੀ ਮੈਂ ਤੁਰਨ ਦੀ ਕੋਸ਼ਿਸ਼ ਕੀਤੀ ਪਰ ਮੈਂ ਆਪਣੀ ਲੱਤਾਂ ਤੋਂ ਬੇਕਾਰ ਹੋ ਚੁੱਕੀ ਸੀ ਪੂਰੀ ਤਰ੍ਹਾਂ। ਸਕੂਲ ਦੇ ਅੰਦਰ ਹੀ ਰਹੇ ਤੁਸੀਂ ਉਹਨੇ ਦਿਨ? ਹਾਂਜੀ। ਕਿੰਨੇ ਦਿਨ ਰਹੇ ਹੋ? ਮੈਂ ਸਕੂਲ ਦੇ ਅੰਦਰ ਪੂਰੇ 3 ਦਿਨ ਤੱਕ ਲਾਪਤਾ ਹੋ ਕੇ ਰਹੀ, ਮੇਰੇ ਪੇਰੈਂਟਸ ਮੈਨੂੰ ਲੱਭਦੇ ਰਹੇ। ਮੈਂ ਸਕੂਲ ਦੇ ਪਤਾ ਨਹੀਂ ਚੱਲਿਆ ਕਿਸ ਨੂੰ, ਕਿਸੇ ਨੇ ਨਹੀਂ ਪਤਾ। ਫਿਰ ਕੱਲ੍ਹ
ਸਵੇਰੇ ਸੁੱਤੇ ਸੁੱਤੇ ਮੈਂ ਮੈਨੂੰ ਵਾਰਡਨ ਮੈਮ ਅਤੇ ਸਕੂਲ ਦੇ ਹੋਰ ਬਾਕੀ ਸਰ ਅਤੇ ਥੋੜ੍ਹੇ ਦੋ ਚਾਰ ਬੱਚੇ ਹੋਸਟਲ ਦੇ ਵੀ ਸੀਗੇ, ਉਹਨਾਂ ਨੇ ਮੈਨੂੰ ਪਾਣੀ ਪਿਆਇਆ ਅਤੇ ਮੈਨੂੰ ਹੋਸ਼ ਦੇ ਵਿੱਚ ਲੈ ਕੇ ਆਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਮੈਂ ਤਾਂ ਵੀ ਬੇਹੋਸ਼ ਸੀਗੀ। ਹੁਣ ਹੋਸਪਿਟਲ 'ਚੋਂ ਲਿਆਇਆ ਤੁਹਾਨੂੰ? ਹੋਸਪਿਟਲ 'ਚ ਮੈਨੂੰ ਮੇਰੇ ਪੇਰੈਂਟਸ ਮੇਰੇ ਨਾਲ ਸੀਗੀ, ਮੇਰੀ ਮੰਮਾ ਅਤੇ ਵਾਰਡਨ ਮੈਮ ਵੀ ਮੇਰੇ ਨਾਲ ਸੀਗੇ। ਇਹ ਇਸ ਤਰ੍ਹਾਂ ਹੈ ਕਿ ਮੈਨੂੰ ਫੋਨ ਆਇਆ ਸੀ ਗੁਰੂ ਗਿਆਨ ਨਾਥ ਵਾਲਮੀਕੀ ਧਰਮ ਸਮਾਜ ਦੇ ਜਿਹੜੇ ਬਾਬਾ ਨਛੱਤਰਨਾਥ ਸ਼ੇਰਗਿੱਲ ਜੀ ਆ ਉਹਨਾਂ ਦੇ ਪੀਏ ਲਾਡੀ ਜੀ ਦਾ, ਵੀ ਇਸ ਤਰ੍ਹਾਂ ਇੱਕ ਘਟਨਾ ਹੋਈ ਹੈ ਅਤੇ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ। ਅਤੇ ਜਦੋਂ ਅਸੀਂ ਹੋਸਪਿਟਲ ਆਏ ਤਾਂ ਸਾਨੂੰ ਪਤਾ ਲੱਗਾ ਕਿ ਇੱਕ ਬੱਚੀ ਆ ਜੋ ਮਾਲ ਰੋਡ ਸਕੂਲ 'ਚ 10ਵੀਂ ਕਲਾਸ ਦੀ ਛਾਤਰਾ ਔਰ ਬੋਕਸਿੰਗ ਦੀ ਪਲੇਅਰ ਆ, ਉਹ 1 ਤਰੀਕ ਨੂੰ ਜਿਹੜਾ ਆ ਸਕੂਲ ਤੋਂ ਵਾਪਸ ਨਹੀਂ ਆਈ। ਔਰ ਉਸ ਤੋਂ ਬਾਅਦ ਇਹਨਾਂ ਨੇ ਆਪਣੀ ਜਿਹੜੀ ਰਪਟ ਦਰਜ ਕਰਵਾਈ ਲਾਰਮ ਥੋੜ੍ਹੀ ਚੌਂਕੀ 'ਚ, ਔਰ ਪੁਲਿਸ ਵੀ ਜਿਹੜੀ ਅਸੀਂ ਇਹਨਾਂ ਨਾਲ ਕੋਆਪਰੇਟ ਨਹੀਂ ਕਰ ਰਹੀ ਸੀ। ਔਰ ਫਿਰ ਉਸ ਤੋਂ ਬਾਅਦ 3 ਤਰੀਕ ਨੂੰ ਇਹਨਾਂ ਨੂੰ ਉੱਥੋਂ ਫੋਨ ਆਇਆ ਕਿ ਤੁਹਾਡੀ ਬੇਟੀ ਜਿਹੜੀ ਆ ਉਹ ਸਕੂਲ 'ਚੋਂ ਲੱਭੀ ਹੈ ਅਤੇ ਤੁਸੀਂ ਜਿਹੜਾ ਆਪਣੀ ਬੇਟੀ ਨੂੰ ਲੈ ਜਾਓ। ਅਤੇ ਜਦੋਂ ਇਹ ਗਏ ਤਾਂ ਇਹਨਾਂ ਨੂੰ ਉੱਥੋਂ ਇਹਨਾਂ ਨੇ ਵੇਖਿਆ ਕਿ ਬਹੁਤ ਹੀ ਬੁਰੀ ਹਾਲਤ ਦੇ ਵਿੱਚ, ਨਸ਼ੇ ਦੀ ਹਾਲਤ 'ਚ, ਔਰ ਸੱਟਾਂ ਬੇਟੀ ਨੂੰ ਲੱਗੀਆਂ ਸੀ, ਸ਼ਕਲ ਤੱਕ ਵੀ ਬੇਟੀ ਦੀ ਪਹਿਚਾਣੀ ਨਹੀਂ ਜਾ ਰਹੀ ਸੀਗੀ। ਅਤੇ ਇਹਨਾਂ ਨੇ ਫਿਰ ਇੱਥੇ ਹੋਸਪਿਟਲ 'ਚ ਲਿਆਂਦਾ, ਔਰ ਹੋਸਪਿਟਲ ਲਿਜਾਣ ਤੋਂ ਬਾਅਦ ਜਿਹੜਾ ਇਹ ਮੰਗ ਕਰਦੇ ਰਹੇ ਵੀ ਬੱਚੀ ਦਾ ਜਿਹੜਾ ਮੈਡੀਕਲ ਹੋਣਾ ਚਾਹੀਦਾ ਤਾਂ ਕਿ ਸਾਨੂੰ ਪਤਾ ਲੱਗੇ ਕਿ ਉਹਦੇ ਨਾਲ ਕੋਈ ਇਹੋ ਜਿਹੀ ਘਟਨਾ ਨਾ ਹੋਈ ਹੋਏ ਸਾਡੀ ਬੱਚੀ ਨਾਲ, ਕਿ ਜਿਹਦੇ ਨਾਲ ਅਸੀਂ ਸਾਰੀ ਜ਼ਿੰਦਗੀ ਜਿਹੜੇ ਆ ਸਾਨੂੰ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪਵੇ, ਕਿਉਂਕਿ ਅਸੀਂ ਵੀ ਧੀਆਂ ਭੈਣਾਂ ਵਾਲੇ ਹਾਂ। ਪਰ ਫਿਰ ਵੀ ਜਿਹੜਾ ਸੀਗਾ ਪੁਲਿਸ ਪ੍ਰਸ਼ਾਸਨ ਉਹਨੇ ਇਹਨਾਂ ਦਾ ਕੋਈ ਵੀ ਮੈਡੀਕਲ ਨਹੀਂ ਕਰਾਇਆ। ਫਿਰ ਮੈਂ ਤਕਰੀਬਨ 12:15 ਮੈਂ ਹੋਸਪਿਟਲ 'ਚ ਆਇਆ, ਔਰ ਮੈਂ 1:15 ਜਿਹੜਾ CP ਸਾਹਿਬ ਨੂੰ ਫੋਨ ਕੀਤਾ। ਮੈਨੂੰ CP ਸਾਹਿਬ 'ਤੇ ਬਹੁਤ ਮਾਣ ਆ, CP ਸਾਹਿਬ ਜਿਹੜੇ ਆ ਸਾਨੂੰ, ਮੈਂ ਵਿਸ਼ਵਾਸ ਕਰਦਾ ਵੀ ਉਹ ਜਿਹੜਾ ਅੰਮ੍ਰਿਤਸਰ ਦੀ ਜਿਹੜੀ ਆ ਅਮਨ ਸ਼ਾਂਤੀ ਨੂੰ ਹਮੇਸ਼ਾ ਬਹਾਲ ਰੱਖਦੇ ਆ, ਔਰ ਜਿਹੜੇ ਗਰੀਬ ਲੋਕ ਆ ਉਹਨਾਂ ਦੀ ਆਵਾਜ਼ ਨੂੰ ਹਮੇਸ਼ਾ ਸੁਣਦੇ ਆ। ਮੇਰੀ ਬੇਟੀ ਸਰ ਛੁੱਟੀ ਕੇ ਟਾਈਮ ਮੈਂ ਘਰ ਨਹੀਂ ਆਈ ਥੀ, ਘਰ ਨਹੀਂ ਪਹੁੰਚੀ ਥੀ। ਮੈਨੇ ਮੈਮ ਸੇ ਬੋਲਾ ਥਾ, ਇੰਚਾਰਜ ਮੈਮ ਸੇ, ਕਿ ਅੱਜ ਮੇਰੀ ਬੱਚੀ ਘਰ ਨਹੀਂ ਆਈ ਹੈ। ਉਹ ਬੋਲ ਰਹੇ ਕਿ ਆਪ ਜਰਾ ਰਿਸ਼ਤੇਦਾਰੋਂ ਨੂੰ ਪਤਾ ਕਰੋ, ਕਿ ਪਤਾ ਆ ਜਾਏ ਥੋੜ੍ਹੀ ਦੇਰ ਮੈਂ, ਕੋਈ ਨਹੀਂ ਹਮਨੇ ਵੇਟ ਕੀਆ ਥਾ। ਹਾਂਜੀ, ਮੈਂ ਪ੍ਰਿੰਸੀਪਲ ਮਾਲ ਰੋਡ ਸਕੂਲ ਅੰਮ੍ਰਿਤਸਰ। ਮੈਨੂੰ ਪਤਾ ਚੱਲਿਆ ਸੀ 3 ਤਰੀਕ ਸਵੇਰ ਨੂੰ ਕਿ ਇੱਕ ਬੱਚਾ 1 ਤਰੀਕ ਸਕੂਲ ਤੋਂ ਪਤਾ ਨਹੀਂ ਘਰ ਗਿਆ ਕਿ ਨਹੀਂ ਗਿਆ, ਪਰ ਉਹ 2 ਦਿਨ ਲਾਪਤਾ ਰਿਹਾ। 3 ਤਰੀਕ ਸਵੇਰੇ ਸਕੂਲ ਦੀ ਗਰਾਊਂਡ ਦੇ ਵਿੱਚ ਪਾਇਆ ਗਿਆ। ਜਦੋਂ ਸਕੂਲ ਦੇ ਪ੍ਰਬੰਧਕਾਂ ਵੱਲੋਂ, ਚੌਕੀਦਾਰ ਸੇਵਾਦਾਰਾਂ ਵੱਲੋਂ ਮੈਨੂੰ ਟੈਲੀਫੋਨ 'ਤੇ ਦੱਸਿਆ ਗਿਆ ਕਿ ਉਹ ਬੱਚਾ ਗਰਾਊਂਡ ਦੇ ਵਿੱਚ ਹੈ, ਮੈਂ ਇਮੀਡੀਏਟਲੀ ਸਕੂਲ ਪਹੁੰਚੀ, ਬੱਚੇ ਦੇ ਪੇਰੈਂਟਸ ਨੂੰ ਬੁਲਾਇਆ ਗਿਆ, ਉਸੇ ਵੇਲੇ ਬੱਚੇ ਨੂੰ ਗੁਰੂ ਨਾਨਕ ਹੋਸਪਿਟਲ ਐਡਮਿਟ ਕਰਵਾ ਦਿੱਤਾ ਗਿਆ। ਅਤੇ ਘਰ ਵਾਲੇ ਦਾ ਆਰੋਪ ਆ ਕਿ ਸਕੂਲ ਦੇ ਵਿੱਚ ਹੀ ਬੱਚਾ 3 ਦਿਨ ਰਿਹਾ ਸੀ, ਅਤੇ ਸਕੂਲ ਵਾਲਿਆਂ ਨੂੰ ਪਤਾ ਨਹੀਂ ਇਸ ਗੱਲ ਦਾ। ਸਰ, ਇਹਦੇ ਬਾਰੇ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ। ਮੇਰੀ ਸੂਚਨਾ ਦੇ ਵਿੱਚ ਇਹ ਗੱਲ ਕਿਸੇ ਨੇ ਵੀ ਨਹੀਂ ਲਿਆਂਦੀ, ਕਿਉਂਕਿ 1 ਤਰੀਕ ਨੂੰ ਮੇਰੀ DC ਆਫਿਸ ਵੀਡੀਓ ਕਾਨਫਰੰਸਿੰਗ 'ਤੇ ਮੀਟਿੰਗ ਸੀ ਸੈਕਟਰੀ ਸਰ ਨਾਲ, ਮੈਂ DO ਸਰ ਦੇ ਨਾਲ ਉੱਥੇ ਮੌਜੂਦ ਸੀ। ਮੇਰੇ ਤੋਂ ਨੈਕਸਟ ਜਿਹੜੇ ਵਾਈਸ ਪ੍ਰਿੰਸੀਪਲ ਨੇ ਉਹ ਸਕੂਲ ਪ੍ਰਬੰਧ ਦੇ ਇੰਚਾਰਜ ਸੀਗੇ। 1 ਤਰੀਕ 2 ਤਰੀਕ ਮੇਰੇ ਧਿਆਨ ਦੇ ਵਿੱਚ ਕਿਸੇ ਵੱਲੋਂ ਵੀ ਇਸ ਸੰਬੰਧ ਦੇ ਵਿੱਚ ਇਹ ਗੱਲ ਨਹੀਂ ਲਿਆਂਦੀ ਗਈ ਕਿ ਇਹ ਬੱਚਾ ਆਪਣੇ ਘਰ ਨਹੀਂ ਪਹੁੰਚਿਆ। ਮੈਨੂੰ ਇਸ ਸਾਰੀ ਗੱਲ ਦਾ 3 ਤਰੀਕ ਸਵੇਰੇ ਹੀ ਪਤਾ ਲੱਗਿਆ, ਔਰ ਜਦੋਂ ਮੈਨੂੰ ਪਤਾ ਲੱਗਿਆ ਉਸ ਤੋਂ ਬਾਅਦ ਮੈਂ ਜੋ ਕੁਝ ਕਰ ਸਕਦੀ ਸੀ ਮੈਂ ਮੈਕਸੀਮਮ ਐਫਰਟ ਕੀਤੀ ਹੈ ਕਿ ਬੱਚੇ ਦਾ ਠੀਕ ਠਾਕ ਇਲਾਜ ਹੋ ਜਾਵੇ। ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ, ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਪੂਰਾ ਸਾਥ ਦੇ ਰਹੇ ਹਾਂ। ਗੁਰਦਾਸਪੁਰ ਦੇ ਤਿਬੜੀ ਰੋਡ 'ਤੇ ਉਸ ਸਮੇਂ ਹਫੜਾ ਦਫੜੀ ਮੱਚ ਗਈ ਜਦੋਂ ਇੱਕ ਚਲਦੀ ਕਾਰ ਨੂੰ ਅੱਗ ਲੱਗ ਗਈ। ਮੌਕੇ 'ਤੇ ਪੁਲਿਸ ਨਾਕੇ 'ਤੇ ਖੜ੍ਹੇ ਪੁਲਿਸ ਕਰਮਚਾਰੀਆਂ ਵੱਲੋਂ ਸਨਾਤਕ ਲੋਕਾਂ ਦੀ ਮਦਦ ਨਾਲ ਪਾਣੀ ਦਾ ਪਾਈਪ ਲਗਾ ਕੇ ਅੱਗ 'ਤੇ ਕਾਬੂ ਪਾਇਆ ਗਿਆ। ਇਸ ਘਟਨਾ ਵਿੱਚ ਕਿਸੇ ਨੂੰ ਵੀ ਨੁਕਸਾਨ ਨਹੀਂ ਹੋਇਆ। ਕਾਰ ਦਾ ਮਾਲਕ ਗੁਰਪ੍ਰੀਤ ਸਿੰਘ ਨਿਵਾਸੀ ਆਲੀਵਾਲ ਬਟਾਲਾ ਦਾ ਰਹਿਣ ਵਾਲਾ ਅਤੇ ਫਿਲਹਾਲ ਮੌਕੇ 'ਤੇ ਪਹੁੰਚ ਕੇ ਪੁਲਿਸ ਨੇ ਦੱਸਿਆ ਕਿ ਸ਼ਾਰਟ ਸਰਕਟ ਹੋਣ ਦੇ ਕਾਰਨ ਅੱਗ ਲੱਗੀ ਹੈ, ਜਿਸ ਕਾਰਨ ਜਾਂਚ ਕੀਤੀ ਜਾ ਰਹੀ ਹੈ। ਜਾਣਕਾਰੀ ਦਿੰਦਿਆਂ SHO ਕੁਲਵੰਤ ਸਿੰਘ ਨੇ ਵੀ ਇਸ ਮੌਕੇ 'ਤੇ ਆਪਣੇ ਬਿਆਨ ਦਿੱਤੇ। ਅਤੇ ਨਾਕਾ ਲਾਇਆ ਤਿਬੜੀ ਚੌਂਕ 'ਤੇ ਹੀ, ਅਤੇ ਗੱਡੀ ਸੀ ਇੰਡੀਗੋ ਵਾਈਟ ਕਲਰ ਦੀ, 3696 ਨੰਬਰ ਹੈ, ਅਤੇ ਉੱਥੋਂ ਅਚਾਨਕ ਇਕਦਮ ਕਾਫੀ ਧੂੰਆਂ ਨਿਕਲਣ ਲੱਗ ਗਿਆ ਜਿਹੜੇ ਇੰਜਨ 'ਚੋਂ, ਕਾਫੀ ਜ਼ਿਆਦਾ ਜਿੱਦਾਂ ਅੱਗ ਲੱਗਣ ਦੇ ਚਾਂਸ ਬਣ ਗਏ। ਫਿਰ ਕਾਫੀ ਮੁਲਾਜ਼ਮ ਸੀਗੇ ਨਾਲ, ਉਹਨਾਂ ਨਾਲ ਪਬਲਿਕ ਦੇ ਬੰਦਿਆਂ ਨਾਲ ਕਾਬੂ ਪਾਇਆ ਗਿਆ, ਪਾਣੀ ਪੀਣ ਦਾ ਪ੍ਰਬੰਧ ਕਰਕੇ ਇਕਦਮ। ਕਿਹੜੀ ਗੱਡੀ ਜੀ? ਇਹ ਗੁਰਪ੍ਰੀਤ ਸਿੰਘ ਹੈ, ਕੋਈ BP 0696 ਨੰਬਰ ਗੱਡੀ ਹੈ, ਅਚਾਨਕ ਮਕੈਨਿਕਲ ਫੇਲਿਅਰ ਜਾਂ ਕੋਈ ਇੱਦਾਂ ਦੀ ਚੀਜ਼ ਹੋਈ ਹੈ। ਵੈਸੇ ਅੱਗ ਲੱਗੀ ਜਾਂ ਇਹ ਹੁਣ ਅਸੀਂ ਕਰਨ ਡਏ ਹਾਂ ਥੋੜ੍ਹਾ ਜਿਹਾ ਵੈਰੀਫਾਈ, ਕਿਉਂਕਿ ਨਾਕਾ ਲੱਗਾ, ਸਪੈਸ਼ਲ ਨਾਕੇ ਸਾਡੇ ਲੱਗੇ ਆ, ਅਤੇ ਨਾਕੇ 'ਤੇ ਆ ਕੇ ਇੱਦਾਂ ਹੋਇਆ, ਉਹਨੂੰ ਵੈਰੀਫਾਈ ਕਰਨ ਡਏ। ਹੁਸ਼ਿਆਰਪੁਰ ਸਥਿਤ ਬਾਲ ਸੁਧਾਰ ਘਰ ਵਿੱਚ ਹੋਈ ਇੱਕ ਮਾਮੂਲੀ ਝੜਪ ਦੇ ਚੱਲਦੇ ਲੜਾਈ ਵਿੱਚ 4 ਬਾਲ ਕੈਦੀ ਕਾਲ ਹੋ ਗਏ, ਜਿਸ ਤੋਂ ਬਾਅਦ ਉਹਨਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਲਿਜਾਂਦਾ ਗਿਆ। ਪਰ ਪੁਲਿਸ ਜਾਂਚ ਤੋਂ ਬਾਅਦ ਹੀ
ਕਾਰਵਾਈ ਕਰਨ ਦਾ ਵਾਅਦਾ ਕਰ ਰਿਹਾ ਹੈ। ਇਹ ਕੋਈ ਪਹਿਲਾ ਮਾਮਲਾ ਨਹੀਂ ਜੋ ਕਿ ਹੁਸ਼ਿਆਰਪੁਰ ਬਾਲ ਸੁਧਾਰ ਘਰ ਵਿੱਚ ਅਜਿਹੀ ਘਟਨਾ ਵੇਖਣ ਨੂੰ ਮਿਲੀ। ਇਸ ਤੋਂ ਪਹਿਲਾਂ ਵੀ ਕਈ ਵਾਰ ਅਜਿਹੇ ਹੀ ਝਗੜੇ ਹੋਏ ਹਨ ਜਿਸ ਦੀ ਕੋਈ ਖਾਸ ਵਜ੍ਹਾ ਤਾਂ ਨਹੀਂ ਹੁੰਦੀ, ਬਲਕਿ ਬਾਲ ਸੁਧਾਰ ਘਰ ਵਿੱਚ 18 ਤੋਂ ਵੱਧ ਸਾਲ ਦੇ ਨੌਜਵਾਨ ਵੀ ਸ਼ਾਮਲ ਨੇ ਜੋ ਕਿ ਛੋਟੀਆਂ ਉਮਰਾਂ ਵਾਲਿਆਂ 'ਤੇ ਆਪਣਾ ਰੋਹਬ ਚੜ੍ਹਾਉਂਦੇ ਨੇ। ਅਤੇ ਇਸ ਵਾਰ ਵੀ ਮਾਮੂਲੀ ਹੀ ਜਿਹੀ ਗੱਲ, ਖਾਣੇ ਨੂੰ ਲੈ ਕੇ ਝੜਪ ਹੋਈ ਜਿਸ ਵਿੱਚ 4 ਨੌਜਵਾਨ ਕਾਇਲ ਹੋ ਗਏ, ਜਿਨ੍ਹਾਂ ਦਾ ਬਿਆਨਾਂ ਦੇ ਆਧਾਰ 'ਤੇ ਕਾਰਵਾਈ ਕੀਤੀ ਜਾਵੇਗੀ। ਅੱਜ ਸਵੇਰੇ ਸਾਨੂੰ ਇੱਕ ਇਨਫੋਰਮੇਸ਼ਨ ਸਰ ਮਿਲੀ ਸੀਗੀ ਸੁਪਰਡੈਂਟ ਬਾਲ ਸੁਧਾਰ ਘਰ ਰਾਮਕਲੋਨੀ ਕੈਂਪ ਤੋਂ ਕਿ ਸਵੇਰੇ ਨਾਸ਼ਤੇ ਦੇ ਟੇਬਲ 'ਤੇ ਕੁਛ ਜਿਹੜੇ ਬੱਚੇ ਸੀਗੇ ਜਿਹੜੇ ਉਹ ਆਪਸ ਨਾਸ਼ਤੇ ਟੇਬਲ 'ਤੇ ਉਹਨਾਂ ਦੀ ਕਿਸੇ ਗੱਲ ਨੂੰ ਖਾਣੇ ਨੂੰ ਖਾਣ ਤੋਂ ਲੈ ਕੇ ਕੋਈ ਬਹਿਸ ਹੋਈ ਹੈ, ਜਿਸ ਦਰਮਿਆਨ ਉਹਨਾਂ ਦੇ ਆਪਸ ਵਿੱਚ ਤੂੰ ਮਹਿਮਾ ਟਕਰਾਅ ਹੋਇਆ, ਕਿਉਂਕਿ ਜਿਹਨਾਂ ਉਹਨਾਂ ਨੇ ਸਰੀਰਕ ਤੌਰ 'ਤੇ ਆਪਸੀ ਇੱਕ ਦੂਜੇ ਨੂੰ ਝਗੜਾ ਕੀਤਾ ਹੈਗਾ। ਮੌਕੇ 'ਤੇ ਜਦੋਂ ਅਸੀਂ ਆਪਣੇ ਆਈ ਓ ਏ ਸੀ ਗੁਰਦੀਪ ਸਿੰਘ ਨੂੰ ਭੇਜਿਆ, ਉੱਥੋਂ ਜਾ ਕੇ ਪਤਾ ਲੱਗਾ ਹੈਗਾ ਕਿ ਉਹਨਾਂ ਵਿੱਚੋਂ ਜਿਹੜੇ 4 ਲੜਕੇ ਹੈਗੇ, ਜਿਹਨਾਂ ਵਿੱਚ ਇੱਕ ਵਿੱਕੀ ਹੈਗਾ, ਰਣਜੀਤ ਹੈਗਾ, ਗੁਰਪ੍ਰੀਤ ਸਿੰਘ ਹੈਗਾ ਅਤੇ ਸੰਨੀ ਹੈਗਾ, ਇਹ ਸਿਵਲ ਹੋਸਪਿਟਲ ਹੁਸ਼ਿਆਰਪੁਰ ਐਡਮਿਟ ਹੈਗੇ। ਇਹਨਾਂ 'ਤੇ ਥੋੜ੍ਹੀਆਂ ਸੱਟਾਂ ਲੱਗੀਆਂ ਹਨ ਆਪਸ ਵਿੱਚ, ਜਦੋਂ ਕੁੱਟਮਾਰ ਹੋਈ ਇਹਨਾਂ ਸੱਟਾਂ ਲੱਗੀਆਂ। ਅਤੇ ਜਿਹੜੇ ਦੂਜੇ 5-6 ਜਿਹੜੇ ਕਰਮ ਹੈਗੇ ਹੈ ਇਹਨਾਂ 'ਚੋਂ ਲੜਕੇ, ਉਹ ਉੱਥੇ ਹਾਲੇ ਬਾਲ ਸੁਧਾਰ ਘਰ ਵਿੱਚ ਹੀ ਹਨ। ਸੁਪਰਡੈਂਟ ਦੇ ਮੁਤਾਬਕ ਜੋ ਉਹਨਾਂ ਸਾਨੂੰ ਐਪਲੀਕੇਸ਼ਨ ਦਿੱਤੀ ਹੈਗੀ ਕਿ ਉਹਨਾਂ ਦੇ ਮੁਤਾਬਕ ਕਿ ਆਪਸ ਵਿੱਚ ਝਗੜਾ ਹੋਇਆ, ਉਹ ਝਗੜਾ ਹੋਣ ਤੋਂ ਬਾਅਦ ਜਿਹੜੇ ਸੀ 4 ਬੱਚਿਆਂ ਨੂੰ ਜਿਹੜੀਆਂ ਮਾਮੂਲੀ ਚੋਟਾਂ ਲੱਗੀਆਂ ਨੇ ਉਹਨੂੰ ਹੋਸਪਿਟਲ ਐਡਮਿਟ ਕਰਵਾਇਆ, ਅਤੇ ਬਾਕੀ ਉਹਨਾਂ ਦੇ ਸੁਧਾਰ ਘਰ ਵਿੱਚ ਹੀ ਹਾਲ ਤੱਕ ਹੈਗੇ। ਸੋ ਬੰਦੀ ਕਾਰਵਾਈ ਦੇ ਤਹਿਤ ਅਸੀਂ ਆਪਣਾ ਆਈ ਓ ਨੂੰ ਜਿਹੜਾ ਸਿਵਲ ਹੋਸਪਿਟਲ ਭੇਜਿਆ ਸੀਗਾ, ਬਟ ਉਹਨਾਂ ਨੇ ਹਾਲੇ ਸਾਨੂੰ ਕੋਈ ਵੀ ਕੋਈ ਸਟੇਟਮੈਂਟ ਰਿਕਾਰਡ ਨਹੀਂ ਕਰਵਾਈ। ਠੀਕ ਹੈ, ਜਿਸ ਵੇਲੇ ਸਾਨੂੰ ਕੋਈ ਸਟੇਟਮੈਂਟ ਰਿਕਾਰਡ ਹੋਏਗੀ ਅਸੀਂ ਨਾਲੇ ਜਿਹੜੀ ਬੰਦੀ ਕਾਨੂੰਨੀ ਕਾਰਵਾਈ ਹੈ ਉਹ ਇਹਨਾਂ ਉੱਤੇ ਕਰਾਂ। ਪਠਾਨਕੋਟ ਦੇ ਪਿੰਡ ਕਰੌਲੇ ਵਿੱਚ ਖੂਨ ਨਾਲ ਲੱਥਪੱਥ ਇੱਕ ਸੈਨਾ ਦੇ ਰਿਟਾਇਰ ਵਿਅਕਤੀ ਦੀ ਲਾਸ਼ ਮਿਲਣ 'ਤੇ ਪੂਰੇ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਫੈਲ ਗਿਆ। ਦੱਸਿਆ ਜਾ ਰਿਹਾ ਕਿ ਮ੍ਰਿਤਕ ਸੁਰਜੀਤ ਸਿੰਘ ਰਾਤ ਦੇ ਸਮੇਂ ਪਸ਼ੂਆਂ ਦੇ ਤਬੇਲੇ ਵਿੱਚ ਸੁੱਤਾ ਹੋਇਆ ਸੀ, ਅਤੇ ਸਵੇਰੇ ਜਦੋਂ ਉਸਦਾ ਬੇਟਾ ਉਸਨੂੰ ਜਗਾਉਣ ਆਇਆ ਤਾਂ ਉਸਨੇ ਆਪਣੇ ਪਿਤਾ ਦੀ ਖੂਨ ਨਾਲ ਲੱਥਪੱਥ ਲਾਸ਼ ਵੇਖੀ, ਜਿਸ ਦੇ ਚੱਲਦੇ ਹੀ ਇਸ ਬਾਰੇ ਪੁਲਿਸ ਨੂੰ ਸੂਚਿਤ ਕੀਤਾ ਗਿਆ ਅਤੇ ਪੁਲਿਸ ਨੇ ਮੌਕੇ 'ਤੇ ਪਹੁੰਚ ਕੇ ਤਫਤੀਸ਼ ਕੀਤੀ। ਫਿਲਹਾਲ ਪਰਿਵਾਰ ਵੱਲੋਂ ਕਤਲ ਦੇ ਦੋਸ਼ ਲਗਾਏ ਜਾ ਰਹੇ ਨੇ, ਅਤੇ ਪਿੰਡ ਵਿੱਚ ਹੋਏ ਕਤਲ ਦੇ ਬਾਰੇ ਪਿੰਡ ਦੇ ਸਰਪੰਚ ਨਾਲ ਜਦੋਂ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮ੍ਰਿਤਕ ਦੇ ਬੇਟੇ ਨੇ ਹੀ ਉਸਨੂੰ ਸਭ ਤੋਂ ਪਹਿਲਾਂ ਵੇਖਿਆ, ਅਤੇ ਮ੍ਰਿਤਕ ਦੇ ਹੱਥ ਬੰਨੇ ਹੋਏ ਸਨ ਅਤੇ ਖੂਨ ਚਾਰੇ ਪਾਸੇ ਬਿਖਰਿਆ ਪਿਆ ਸੀ, ਜਿਸ ਨੂੰ ਵੇਖ ਕੇ ਸਾਫ਼ ਸਾਫ਼ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹ ਕਤਲ ਸੀ। ਸਰਪੰਚ ਹੈ ਪਿੰਡ ਦਾ, ਪੇਸ਼ੇ ਤੋਂ ਵਕੀਲ ਹੈ। ਇਹ 4 ਭਰਾ ਨੇ, ਚਾਰੇ ਭਰਾ ਬਾਰੋ ਬਾਰੀ ਸ਼ਾਮ ਨੂੰ ਇੱਥੇ ਆ ਜਾਂਦੇ ਨੇ ਕਿਉਂਕਿ ਕਾਫੀ ਜ਼ਮੀਨ ਹੈ ਇੱਥੇ, ਫਸਲ ਹੈ, ਫਸਲ ਦਾ ਡੰਗਰ ਨੁਕਸਾਨ ਕਰਦੇ ਨੇ, ਇਸ ਵਾਸਤੇ ਰਾਤ ਨੂੰ ਇੱਥੇ ਸੌਂਦੇ ਨੇ। ਅੱਜ ਸਵੇਰੇ ਪਤਾ ਲੱਗ, ਮੈਨੂੰ ਟੈਲੀਫੋਨ ਆਇਆ ਵੀ ਇੱਦਾਂ ਇੱਦਾਂ ਉਹਦਾ ਮਰਡਰ ਹੋ ਗਿਆ, ਅਤੇ ਆ ਕੇ ਦੇਖਿਆ ਤਾਂ ਉਹਦਾ ਮਰਡਰ ਹੋ ਗਿਆ ਤਾਂ ਅਸੀਂ ਲੱਤਾਂ ਬੰਨੀਆਂ ਸੀ, ਬਾਹਾਂ ਵੀ ਬੰਨੀਆਂ ਸੀ, ਅਤੇ ਹੁਣ ਪੁਲਿਸ ਆ ਗਈ ਹੈ, ਪੁਲਿਸ ਨੇ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਹੈ। ਮੇਰੇ ਇਲਾਕੇ 'ਚ ਖਾਸ ਕਰਕੇ ਇਹੋ ਜਿਹਾ ਕਦੀ ਨਹੀਂ ਹੋਇਆ, ਕੋਈ ਵਾਰਦਾਤ ਐਸੀ ਨਹੀਂ ਹੋਈ। ਇਸ ਵਾਰਦਾਤ ਦੇ ਨਾਲ ਪੂਰੇ ਪਿੰਡ 'ਚ ਬੜੀ ਦਹਿਸ਼ਤ ਹੈ, ਔਰ ਮੈਂ ਪੁਲਿਸ ਅੱਗੇ ਰਿਕੁਐਸਟ ਕਰਾਂਗਾ ਕਿ ਜਿੰਨੀ ਜਲਦੀ ਹੋ ਸਕੇ ਉਨੀ ਜਲਦੀ ਇਨਵੈਸਟੀਗੇਸ਼ਨ ਕੰਪਲੀਟ ਕਰਕੇ ਜਿਹੜਾ ਮੇਨ ਕਲਪਰੇਟ ਹੈ ਉਹਨੂੰ ਫੜਿਆ ਜਾਵੇ। ਵੇਖਿਆ ਕਿੰਨੇ ਸੀ ਸਭ ਤੋਂ ਪਹਿਲਾਂ? ਇਹਦੇ ਕਜ਼ਨ ਹੈ ਮੰਗੂ, ਉਹਨੇ ਆ ਕੇ ਉਹ ਖਾਣਾ ਦੇਣ ਆਉਂਦਾ ਸਵੇਰ ਸੇ ਚਾਹ ਦੇਣ। ਪਿੰਡ ਦੇ ਵਿੱਚ ਅੱਜ ਸਵੇਰੇ ਇਨਫੋਰਮੇਸ਼ਨ ਆਈ ਸੀ ਵੀ ਕਿਸੇ ਦੀ ਡੈਡ ਬੋਡੀ ਪਈ ਹੈ, ਜੋ ਆ ਕੇ ਮੌਕੇ ਦੇ ਉੱਪਰ ਆਪਾਂ ਜੋ ਵੀ ਤਫਤੀਸ਼ ਹੈਗੀ ਉਹ ਆਰੰਭ ਕੀਤੀ ਹੈ ਇਸ ਚੀਜ਼ ਦੇ ਵਿੱਚ। ਮ੍ਰਿਤਕ ਦੀ ਪਹਿਚਾਣ ਇੱਥੇ ਲੋਕਲੀ ਪਿੰਡ ਦੇ ਹੈਗੇ ਨੇ, ਇਹ ਆਪਣੇ ਇੱਕ ਸਰਵਿਸਮੈਨ ਹੈਗੇ ਨੇ, ਇਹਨਾਂ ਦਾ ਨਾਮ ਹੈਗਾ ਸੁਰਜੀਤ ਸਿੰਘ, ਸਨ ਆਫ ਗਿਆਨ ਸਿੰਘ। ਸਰ ਕੀ ਲੱਗਦਾ ਕੀ ਹੋਇਆ ਬਸ? ਨਹੀਂ, ਇਸ ਚੀਜ਼ ਦੇ ਬਾਰੇ ਮੈਂ ਅਜੇ ਕਮੈਂਟ ਨਹੀਂ ਕਰਾਂਗਾ, ਇਨਵੈਸਟੀਗੇਸ਼ਨ ਤੋਂ ਬਾਅਦ ਦੱਸਾਂਗੇ। ਕਰਤਾਰਪੁਰ ਕੋਰੀਡੋਰ ਨੂੰ ਲੈ ਕੇ ਜਿੱਥੇ ਦੋਨੋਂ ਦੇਸ਼ਾਂ ਵਿਚਾਲੇ ਮੀਟਿੰਗ ਚੱਲ ਰਹੀ ਸੀ, ਉੱਥੇ ਹੀ ਦੋਨੋਂ ਪਾਸੇ ਨਿਰਮਾਣ ਕਾਰਜ ਦਾ ਵੀ ਕੰਮ ਤੇਜ਼ੀ ਨਾਲ ਚੱਲ ਰਿਹਾ। ਅੱਜ ਬਾਬਾ ਡੇਰਾ ਨਾਨਕ ਤੋਂ ਕਰਤਾਰਪੁਰ ਕੋਰੀਡੋਰ ਤੱਕ ਬਣਨ ਵਾਲੇ ਕਰੀਬ 4 ਕਿਲੋਮੀਟਰ 4-ਲਾਈਨ ਰੋਡ ਦਾ ਕੰਮ ਸਿੰਗਲਾ ਇੰਡੀਅਨ ਕੰਪਨੀ ਦੇ ਵਾਈਸ ਪ੍ਰੈਜ਼ੀਡੈਂਟ ਜਤਿੰਦਰ ਸਿੰਘ ਨੇ ਭੂਮੀ ਪੂਜਾ ਤੋਂ ਬਾਅਦ ਸ਼ੁਰੂ ਕੀਤਾ। ਉਹਨਾਂ ਨੇ ਦੱਸਿਆ ਕਿ ਰੋਡ 'ਤੇ ਮਿੱਟੀ ਪਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਅਤੇ ਸਤੰਬਰ ਮਹੀਨੇ ਤੱਕ ਰੋਡ ਬਣ ਕੇ ਤਿਆਰ ਹੋ ਜਾਵੇਗਾ। ਕੱਲ੍ਹ ਬ੍ਰਿਜ ਬਣਾਉਣ ਦਾ ਵੀ ਕੰਮ ਸ਼ੁਰੂ ਕੀਤਾ ਜਾਵੇਗਾ ਅਤੇ 9 ਤਰੀਕ ਤੋਂ ਪਹਿਲਾਂ ਲੈਂਡ ਪੋਰਟਲ ਅਥਾਰਟੀ ਵੱਲੋਂ ਵੀ ਕੰਮ ਸ਼ੁਰੂ ਕੀਤਾ ਜਾਵੇਗਾ। ਉੱਥੇ ਹੀ ਉਹਨਾਂ ਨੇ ਕਿਸਾਨਾਂ ਨੂੰ ਵੀ ਧੰਨਵਾਦ ਕੀਤਾ ਜਿਨ੍ਹਾਂ ਨੇ ਇਸ ਕੋਰੀਡੋਰ ਨੂੰ ਲੈ ਕੇ ਆਪਣੀ ਜੱਦੀ ਜ਼ਮੀਨ ਦਿੱਤੀ ਹੈ। ਮਹਾਤਮਾ ਹੈ ਉਨ੍ਹਾਂ ਦਾ, ਸਭ ਤੋਂ ਪਹਿਲੇ ਸ਼ੁਕਰੀਆ ਅਦਾ ਕਰਦੇ ਹਾਂ, ਉਹਨੇ ਧੰਨਵਾਦ ਦੇਤੇ ਹੈ। ਸੋ ਸਭ ਲੋਕੋਂ ਕੇ ਕਾਮ ਸੇ ਔਰ ਸਭ ਲੋਕੋਂ ਕੇ ਮਦਦ ਸੇ ਯੇ ਕਾਮ ਜੋ ਹੈ ਪੂਰੀ ਤਰੀਕੇ, ਔਰ ਮੈਂ ਕਿਸਾਨ ਕੋ ਵੀ ਸ਼ੁਕਰੀਆ ਅਦਾ ਕਰਤਾ ਹੂੰ ਜੋ ਕਿਸਾਨੋਂ ਨੇ ਯੇ ਇਤਨੇ ਬੜੇ ਅੱਛੇ ਸਮਝ ਸੇ ਸੂਝ ਬੂਝ ਸੇ ਸਭ ਲੋਕੋਂ ਨੇ ਤਿਆਰ ਹੋਆ, ਸੋ ਯੇ ਕੋਰੀਡੋਰ ਤਿਆਰ ਹੋ ਔਰ ਸਭ ਲੋਕੋਂ ਨੇ ਆਪਣੀ ਸਹਿਮਤੀ ਕੇ ਦੁਆਰਾ ਇਹ ਅੱਜ ਯਹਾਂ ਪੇ ਫਸਲ ਵੀ ਨਿਕਲੇ ਹੋਏ ਥੇ ਫਿਰ ਵੀ ਉਹਨਾਂ ਨੇ ਕਿਹਾ ਨਹੀਂ ਆਪ ਕਾਮ ਕਰਨੇ ਕੇ ਲੀਏ ਕਰੇ, ਔਰ ਕੰਸਟਰਕਸ਼ਨ ਕੰਪਨੀ ਜੋ ਕਾਮ ਕਰ ਰਹੀ ਹੈ ਉਨਕੋ ਪੂਰੀ ਤਰ੍ਹਾਂ ਸੇ ਮਦਦ ਕਰਕੇ ਫਸਲ ਉਹਨਾਂ ਨੇ ਖੁਦ ਕਾਟਾ, ਕੁਛ ਕਿਸਾਨੋਂ ਨੇ ਕਾਟਾ, ਕੁਛ ਠੇਕੇਦਾਰੋਂ ਨੇ
और 2 महीने के अंदर ये सारा काम पूरा कर लिया जाएगा। मानसून आने से पहले वाहेगुरु की कृपा से ये सारा काम मिट्टी का पूरा हो जाएगा मार्च और अप्रैल 2 महीने के अंदर में, और पूरा कॉरिडोर संभवतः जो है सितंबर का टारगेट है ये सितंबर से पहले ही कंप्लीट किया जाएगा ऐसा है। सारे यहाँ जितने भी एसडीएम साहब हैं उनकी भी जो काम करने का तरीका है, जिन्होंने मदद किया है वो भी बहुत ही अप्रिसिएट है। एनएचआई के लोग सब लोगों डेली उनका आना, सबों से मिलना, तो ये इस तरीके जो सबका साथ चल रहा है, इस साथ के कारण ये प्रोजेक्ट जो तय समय से पहले हो जाएगा इसकी संभावना। ये मिट्टी का काम शुरू हुआ और कल से उधर दूसरे तरफ ब्रिज का काम भी शुरू हो जाएगा, वहाँ पाइलिंग वर्क शुरू हो जाएगा, वो पाइलिंग हम शुरू कर देंगे। तो इसके अंदर में यहाँ 2 स्पैन का ब्रिज है वो भी काम शुरू हो जाएगा, और 13 तारीख से इधर जो है ICP जो लैंड पोर्टेड अथॉरिटी ऑफ इंडिया है उनका भी काम जो है 9 तारीख का उनका टेंडर है, वो टेंडर इशू हो जाने के बाद वो लोग भी काम 13-14 तारीख से इधर शुरू कर देंगे। हुण जांदे जांदे एक नज़र हेडलाइंस ते। सुखपाल खैरा चोण प्रचार लिए पहुंचे फरीदकोट हल्के में, पंजाब एकता पार्टी के उम्मीदवार मास्टर बलदेव सिंह के हक में किया प्रचार। महिला की मारकुट कर मुंह से कालक मल के वीडियो की वायरल, पुलिस द्वारा मामला दर्ज कर की कार्रवाई शुरू। सरकारी स्कूल के 10वीं के विद्यार्थी 3 दिन बाद स्कूल विचों बेहोशी की हालत में मिली, लभदा रहा 2 दिन तक परिवार। गुरदासपुर के तिबड़ी रोड से चलती कार में लगी अग, स्थानक लोगों की मदद नाल पानी के पाइप लगा के पाया गया अग ते काबू। हुशियारपुर स्थित बाल सुधार घर में हुई एक मामूली झड़प के चलते 4 बाल कैदी हुए कायल, पुलिस ने मामला दर्ज कर की कार्रवाई। पठानकोट के पिंड करौले में बनिया दहशत का माहौल, एक एक्स सर्विसमैन की पशुओं के तबेले में मिली लाश। डेरा बाबा नानक तो करतारपुर कोरीडोर तक बनने वाले रस्ते का काम भूमि पूजा तो बाद किया गया शुरू। इंडियन प्राइवेट कंपनी के वाइस प्रेसिडेंट जतेंद्र सिंह ने कोरीडोर जमीन लीक किया, किसानों का धन्यवाद। अज के बुलेटिन में सिर्फ इना ही, हूँ मैनू दे इजाजत, धन्यवाद।